बिस्मिल्लाह रहमान रहीम। अस्सलाम वालेकुम मेरे प्यारे पुराओ बुजुर्गों दोस्तों संगियों यारों मुसेरों मुसेरियों, क्या हाल ठीक ठाक हो? बालू वाला पाक तो सेहत देवे ते अल्लाह पाक तो संग मुझ ज़्यादा खुश रहे ने। संगियों अज एक और वीडियो नाल तो सना हाजिर होया। संगियो मसेरे ने मसेरियो, गर्मी के बड़े सख्त तरीन दड़े शुरू हो गए ने और ग्रां पर भी गर्मी जी है सख्त तरीन शुरू हो गई है। तो क्योंकि काफ़ी अर्सा इतना सर्दी ज़्यादा रही है अस्ते ग्रां वाली साइड दर, तो बाकी इतना अच्छी तुम देख सकते हो अच्छ छुट्टी है छुट्टी दड़े तो अपने संगी यार जितने भी मसेरे कड़कती तो कभी लगे अपना मैच लाए देना हम टैट होए दे अपना फर्स्ट क्लास मैच खेड देने। तो उड़ते पढ़ते माहौल इस तरह के अज जड़ा है मौसम बिल्कुल साफ सुथरा जी हो और सूरज जड़ा है तो बड़ा तपया निकले देने। बाकी ग्रां का शोर मेरा संगियो जारी होता इस टाइम तक और नालों नाल तुम देख सकते हो डोगे शोगे इस टाइम बिल्कुल खुले खुले बांधे छांधे हुए दिन कोई जड़ा है फसल इस टाइम ग्रां पर जड़ा है काश नहीं किया गया। इस तो बाद मकीरी जी है फसल लाई जुल सी था तो ये ग्राउंड शराउंड फिर खत्म हो जुल सन। तो ये कुछ दड़िया दिन का शोल मिले तो नाले इस टाइम का माहौल इस तरह संगियो दोपहरी टाइम है और कुछ तरह जड़ा है पुलिया नाला छाणा गए दिन अजकल टाके तो जड़ा है तो आवाम चढ़ जुलती है नाला छाणा वास्ते। तो अज असी किसी ठंडे इलाके में खड़ते हैं क्योंकि गर्मी काफ़ी ज़्यादा है तो गर्मी में ठंडे ठंडे इलाके हैं मज़ा आते हैं। इस तरह निकाइए मसेरा भी देखो काली शर्ट ला के जड़े है खलते दे टैट हो उबुलद आई संगी वो असं जुलते हैं कुटके तो सो ठंडी आई जा ठंडा ठंडा जड़ा है तो इलाके सैर कराते हैं गर्मी में। तो ये बड़ा कोट रोड है ये आ जुलते दारा दारा सफेदे हैं इसको आते हैं वो ट्रक श्रक खलते देने इस रोड आता यही रास है तला जुलते कुटके आए पास। तो ये आवाम भी कुटके जुल रही है लगी भरा सुहा जोड़ा है अपना उतना टैट हो के तालियां शालियां मार से लसन उड़ते पढ़ते हैं नज़ारा देख सकते हो संगी अजकल ये नज़ारे ने गर्मियों के सब्जा काफ़ी ज़्यादा होए दे स्याले बिच होंगे जरा सब्जा घट होंगे ए तरह डैम शैम भी तैयार हो रहे वो भी जगह तो तुम दसते हैं निका जी है हाँ नज़ारा देख सकते हो तुम असी साफ ताप तो मौजूद हाँ। ये भरा यार अपनी मजदूरी कर दे लगे थे फर्स्ट क्लास देखो देसी दुकान फल फ्रूटा ये अस्ते बस उदाई ओ तला दे सकते हो संगियो ट्यूबवेल लगे देने बड़ा कुटके का पुल आ गया है इस वास्ते नहीं जी कुटके वाला पुल ये सामने जोड़ा पुल है कुटके का पुल है नहीं आले था उड़ते पढ़ते होटल भी हम बढ़ना शुरू हो गए पुलिया पुल है देखो जी इतना व्यू देखो हवा आवाज आ रही है इस टाइम तक रोड थोड़ा खाली होए दे ठीक है दोपहरी दोपहरी का टाइम है जरा गर्मी सख्त होती है ये संगी कुटके पुल है तो ये वाला राह जुलते सीधा डेमा आए पास ये नालो ये देखो जी निकी नहर भी चलती है फर्स्ट क्लास टैट हो पानी वाला इलाका शुरू हो गया ने संगियो ये नहर जुलती है ने राह है सीधा माशाला पक्का राह है ये नहर जुल रही है ने संगियो फर्स्ट क्लास बच्चे अक्सर इतना भी नहाते रहने देखो जी।
ਅਸੀਂ ਹੁਣ ਇਕੱਠੇ ਕੋਲ ਆ ਗਏ ਹਾਂ ਸੰਗੀਓ, ਇੱਥੋਂ ਬਜਰੀ ਸਪਲਾਈ ਹੁੰਦੀ ਹੈ ਸਾਰੇ ਮੰਸਰੇ ਦੀ, ਇਹੋ ਜੀ ਬਜਰੀ ਕਰਸ਼ ਜਿਹੜੇ ਕਿ ਛੱਤ ਵਗੈਰਾ ਪਾਉਣਾ ਦੇ ਕੰਮ ਸ਼ਾਮ ਆਉਂਦੀ ਹੈ, ਮਕਾਨ ਵਗੈਰਾ ਨਾਲ ਰੋਡ ਸ਼ੋਡ ਪੱਕੇ ਕਰਨਾ ਪਿਆ, ਇਹੋ ਜੀ ਟਰੈਕਟਰ ਲੱਗੇ ਦਾ ਆਪਣਾ ਫਸਟ ਕਲਾਸ। ਪਾਣੀ ਫਿਲਹਾਲ ਇੱਥਾਂ ਥੋੜ੍ਹਾ ਘੱਟ ਹੈ ਇਸ ਏਰੀਏ ਦਾ, ਇਕੱਠਾ ਜ਼ਰਾ ਖਾਲੀ ਹੋਏ ਦੇ। ਨਹਿਰ ਸਿੱਧੀ ਡੈਮਾਂ ਦਾ ਰੋਆ ਰਹੀ ਨੇ ਤੁਸਾਂ, ਇਨਸ਼ਾਅੱਲਾ ਡੈਮ ਵੀ ਦੱਸਦੇ ਹਾਂ। ਇਹ ਦੇਖੋ ਇਸ ਏਰੀਏ ਦਾ ਪਾਣੀ ਕਾਫੀ ਜ਼ਿਆਦਾ, ਜਦ ਕੇ ਇਕੱਠਾ ਦੇਣਾ ਹੈ ਥੋੜ੍ਹਾ ਜਿਹਾ ਖੁਸ਼ਕ ਹੋਏ ਦੇ। ਹੁਣ ਅਸੀਂ ਦੇਖਾ ਜੀ ਇਕੱਠੇ ਵੇਲੇ ਆਏ ਹਾਂ ਸੰਗੀ ਹੋਏ, ਦੇਖੋ ਜੀ ਇਕੱਠਾ ਸੰਗੀ ਯਾਰ ਲੱਗੇ ਦੇ ਵਾਸਤੇ ਕੋਈ ਭਰਾ ਯਾਰ ਮਜ਼ਦੂਰੀ ਦਾ। ਇਹ ਥਾਂ ਦੇਖੋ ਜੀ ਸੰਗੀਓ, ਡੈਮਾਂ ਕੰਮ ਸ਼ੰਮ ਲੱਗੇ ਦੇ ਨੇ, ਨਹਿਰ ਇੱਥੋਂ ਬਣਾਈ ਦੀਆਂ ਨੇ ਸਾਰੀ, ਇਹ ਦੇਖੋ ਪਾਣੀ ਬੰਦ ਕਰਕੇ ਫਸਟ ਕਲਾਸ ਹੈ, ਇੱਥੋਂ ਨਹਿਰ ਜੁਲਦੀ ਹੈ ਮਾਸ਼ਾਅੱਲਾ। ਠੰਡਾ ਠੰਡਾ ਇਲਾਕਾ, ਚੈੱਕ ਕਰੋ ਜੀ ਗਰਮੀ ਵੇ, ਅਤੇ ਇਹ ਵਾਸਤੇ ਬਾਸਤ ਭਈਆ ਕੋਲ ਲੰਘਦੇ ਨੇ। ਇਹ ਘੁਟਕਿਆ ਡੈਮ ਹੈਗਾ ਵੀ ਤੁਸਾਂ ਦੱਸਦੇ ਹਾਂ, ਫਸਟ ਕਲਾਸ ਨਿਜ਼ਾਮ ਲੱਗੇ ਤਾਂ ਸੰਗੀ ਯਾਰ ਆਏ ਦੇ ਨਗਾ ਲੱਗੇ ਮਸੇਰੇ ਆਪਣੇ, ਅਤੇ ਅਸੀਂ ਵੀ ਇਹ ਕਠਾ ਜਿਹੜਾ ਇੱਥੇ ਇਸ ਵਿੱਚੋਂ ਲੰਘਦੇ ਹਾਂ। ਬਾਕੀ ਇਹ ਪੈਪ ਸ਼ੈਪ ਪੇ ਦੇ ਨੇ ਥਾਏ ਹੱਕ ਤੇ ਉਹ ਡੈਮਾਂ ਦੇ ਮਾਸ਼ਾਅੱਲਾ, ਪਾਣੀਆਂ ਦੀ ਆਵਾਜ਼ ਸ਼ਵਾਜ਼ ਸੁਣੋ। ਇਹ ਅਸੀਂ ਇਕੱਠੇ ਵਿੱਚ ਆ ਗਏ ਨੇ ਜੀ ਸੰਗੀਓ, ਇਹ ਵਾਸਤੇ ਬਾਸਤ ਬਈ ਖਲਤੇ ਦਿਨ, ਇਹ ਸਾਰਾ ਪਾਣੀ ਭਰਾ ਨਹਿਰਾ ਦਰ ਜੁਲਦਾ, ਜਿਹੜੀ ਨਹਿਰਾ ਸਾਨੂੰ ਤਾਂ ਦੱਸੀ ਹੈ ਇਕੱਠੇ ਆ ਪਾਣੀ ਇੱਥੋਂ ਮੋੜੇ ਦੇ ਨੇ ਇਧਰਾਂ ਦਰ, ਉਹ ਪਾਰ ਦੇਖੋ ਮਾਸ਼ਾਅੱਲਾ ਨਿਜ਼ਾਮ। ਸਾਰੇ ਮਸੇਰੇ ਆਪਣਾ ਟੈਟ ਹੋਏ ਦਾ ਇੱਥਾ ਫਸਟ ਕਲਾਸ, ਸ਼ੋਲ ਮੇਲਾ ਲਾਏ ਦੇ ਨੇ, ਉਹ ਤਾਂ ਪਾਣੀਆਂ ਵਾਲ ਲੱਗੇ ਦੇ ਨੇ ਜੀ ਸੰਗੀ ਹੋਇਆ, ਦੇਖੋ ਇਹ ਸਾਰਾ ਪਾਣੀਆਂ ਦਾ ਵਾਲ ਹੈ ਮੈਨ। ਇੱਥਾਂ ਨਜ਼ਾਰਾ ਚੈੱਕ ਕਰੋ, ਪਾਣੀ ਬੜੀ ਮੋਜ਼ਾਂ ਨਾਲ ਵਹਿ ਰਹੇ ਨੇ, ਅਤੇ ਅਗਰ ਤੁਸੀਂ ਗੌਰ ਵੀ ਦੱਸਦੇ ਹਾਂ ਡੈਮਾਂ ਨੇੜੇ ਜੁਲ ਕੇ ਸੁਰ ਸਾਰ, ਇਹ ਦੇਖੋ ਜੀ ਮਾਸ਼ਾਅੱਲਾ ਯਸ ਮਸੇਰੇ ਸਾਰੇ ਟੈਟ ਹੋਏ ਦਿਨ ਨੇ। ਹੁਣ ਮਸੇਰਾ ਜੁਲਦਾ ਲੈਣਾ ਵਾਸਤੇ ਵਾਟਰਫਾਲ ਵਿੱਚ ਜੁਲਦਾ ਸੰਗੀਓ, ਵਾਟਰਫਾਲ ਵਾਸਤੇ ਅਨਕੋ ਜ਼ਬਾਨ ਵਿੱਚ ਹਰਾ ਵਾਸਤੇ ਆਉਣੇ ਨੇ ਇਸਕੋ, ਵਾਸਤੇ ਬਾਸਤ ਬਾਈ ਵੀ ਰੈਡੀ ਹੋ ਰਹੇ ਨੇ। ਚਲੋ ਜੀ ਬਾਸਤ ਬਾਈ ਦੇਸੀ ਸ਼ਾਵਰਾ ਤਾਲਾ ਨਾਓ, ਇਹ ਦੇਸੀ ਸ਼ਾਵਰੇ ਨੇ ਜੀ ਸੰਗੀਓ, ਬਸ ਬਈ ਦੇਸੀ ਸ਼ਾਵਰ ਕਹਿੰਦੇ। ਅੱਜ ਮੈਂ ਆਹ ਆਪਣੇ ਮਸੇਰੇ ਅਤੇ ਮਸੇਰੀਆਂ ਕੋਲ ਠੰਡੀ ਜਗ੍ਹਾ ਦੀ ਸੈਰ ਕਰਾ ਲਈ ਜੁੜੇ, ਅਤੇ ਘੁੱਟ ਕੇ ਇਸ ਤੋਂ ਪਹਿਲੇ ਅਸੀਂ ਮੁੱਝ ਪਹਿਲੇ ਆਏ ਸੀ, ਉਸ ਤੋਂ ਬਾਅਦ ਫਿਰ ਕੀ ਕੇ ਸਿੰਚਾਈ ਦਾ ਕੰਮ ਲੱਗੇਦਾ ਸਾ, ਇਹ ਬਸ ਬਾਈ ਦੇਖੋ ਜੀ ਕਸ਼ਰੇ ਦੇਸੀ ਸ਼ਾਵਰ ਵਿੱਚ ਸਾਡਾ ਫਸਟ ਕਲਾਸ ਟੈਟ ਹੋਏ ਦੇ, ਇਹਦੇ ਮਸੇਰੇ ਥਾ ਟੇਕ ਟਾਕ ਲੱਗੇ ਬਣਾ ਰਹੇ ਨੇ ਆਪਣੀਆਂ।
ਇਹੋ ਜੀ ਮਾਸ਼ਾ ਅੱਲਾ ਅਤੇ ਨਾਲ ਉਹ ਤਾਂ ਟਾ ਕੇ ਨਜ਼ਾਰੇ ਵੀ ਕਰੋ, ਕਾਫੀ ਉਚਾਈ ਦਾ ਇਹ ਨਜ਼ਾਰੇ ਦੇਖੋ। ਔਰ ਮਸ਼ੇਰੇ ਵੀ ਆ ਗਏ ਨੇ ਸੰਗੀ ਉਹ ਬੀਜਾ ਮੋਟਰਸਾਈਕਲਾਂ ਸਾਈਕਲਾਂ ਦਾ, ਜਿਹਨਾਂ ਦੀ ਅੱਜ ਛੁੱਟੀ ਹੈ ਅਤੇ ਜਿਹਨਾਂ ਛੁੱਟੀਆਂ ਹੋ ਗਈਆਂ, ਸਕੂਲਾਂ ਦੀਆਂ ਵੀ ਹੁਣ ਛੁੱਟੀਆਂ ਹੋਣ ਆ ਰਹੀਆਂ ਅਤੇ ਬੱਚੇ ਮਜ਼ੇ ਕਰਕੇ ਇੱਥਾਂ ਦੇ ਜਿਹੜੇ ਰਹਿਣਾ ਸੀ ਮਾਂ ਨੇ ਉਹਦੇ ਜ਼ਿਆਦਾ ਮਜ਼ੇ ਹੋ ਗਏ ਮਾਸ਼ਾ ਅੱਲਾ। ਉਹ ਪਾਰ ਦੇਖੋ ਜੀ ਸਾਡੀ ਆਵਾਮ ਉਹ ਡੇਵਾ ਕੋਲ ਨਾ ਦੀ ਹੈ, ਪਾਰਾ ਸਵੀਮਿੰਗ ਪੂਲ ਵੀ ਇੱਥਾਂ ਦੇਸੀ ਬਣੇ ਦੇ ਨੇ, ਫਸਟ ਕਲਾਸ ਸਟੇਟ ਹੋਏ ਦੇ ਨਾ ਨੇ ਇਹ ਪੂਰਾ ਡੈਮ ਹੈ ਨੇ ਸੰਖੀ ਕਾਫੀ ਉੱਚੇ ਇਹ ਦੇਖੋ। ਜਿਹੜਾ ਡੈਮ ਬਣੇ ਦੇ ਸੀ ਸਾਈਡ ਜਿਹੜਾ ਇਕੱਠੇ ਉਸ ਤੋਂ ਪਾਣੀ ਕੱਢੇ ਦੇ ਅਤੇ ਇਸ ਸਾਈਡੋਂ ਇਹ ਵਾਲ ਖੋਲੇ ਦੇ ਅਤੇ ਮਾਸ਼ਾ ਅੱਲਾ ਇਹ ਸਭ ਬਾਬਰ ਪਾਣੀ ਤੇਜ਼ੀ ਵਿੱਚ ਆ ਰਹੇ ਨੇ ਸੰਗੀ ਨਾਲ ਇੱਥਾਂ ਦਾ ਤੁਸੀਂ ਸੰਘੀਆਂ ਨਜ਼ਾਰਾ ਵੀ ਲੈ ਸਕਦੇ ਆਓ ਸੰਗੀ ਤੁਸਾਂ ਕੋਲ ਦੇਸੀ ਸਵੀਮਿੰਗ ਪੂਲ ਵੀ ਦੱਸਦੇ ਹਾਂ ਕਿ ਆਹ ਪਾਉਣ ਇਸ ਵੇਲੇ ਕੱਠ ਵਿੱਚੋਂ ਲੰਘਦੇ ਆ ਲੱਗੇ ਨੇ ਅਤੇ ਆਓ ਤੁਸਾਂ ਦੱਸਦੇ ਹਾਂ ਇੱਥਾਂ ਆਵਾਮ ਦੇ ਮਜ਼ੇ ਔਰ ਸ਼ੁਗਲ ਮੇਲਾ। ਇਹ ਦੇਖੋ ਜੀ ਇਹ ਦੇਸੀ ਸਵੀਮਿੰਗ ਪੂਲ ਅਤੇ ਦੇਸੀ ਰਬੜ ਇਹ ਵਾਸਤੇ ਸਾਰੇ ਮਸ਼ੇਰੇ ਇੱਥਾਂ ਲੱਗੇ ਨਹਾਉਣ ਨੇ ਇੰਜੋਏ ਕਰਦੇ ਨੇ ਕਾਫੀ ਦੂਰਾਂ ਤੱਕ ਇਹਦੇ ਦੇ ਉਹ ਜੁਲਦਾ ਮਸ਼ੇਰਾ ਆਪਣਾ ਪੱਥਾ ਨਾਲੋ। ਇਹ ਹਸਤੇ ਸੰਘੀ ਹੈ ਇਹਦੀ ਨਾ ਦਾ ਤੁਸੀਂ ਨਾ ਨਹਾਉਂਦੇ ਹੋ ਨਹਾਓ ਨਾ ਉਹ ਦੇਖੋ ਪਾਰ ਦੇਸੀ ਰਬੜ ਬਣਦੀ ਹੈ ਲੱਗੀ ਦੀ ਸਵੀਮਿੰਗ ਪੂਲ ਦੀ ਦੇਸੀ ਰਬੜ ਇਹ ਦੇਖੋ ਜੀ ਪਾਰ ਸੰਘੀ ਉਹ ਮੁਕਾਬਲਾ ਲੱਗ ਗਿਆ ਪਹਿਲੇ ਕੌਣ ਆ ਸੀ ਲੈਣ ਦਾ ਇਹਦਾ ਮੁਕਾਬਲਾ ਸ਼ੁਰੂ ਹੋ ਗਿਆ ਆਪਾਂ ਵੀ ਅਤੇ ਫਸਟ ਕਲਾਸ ਆਪਣਾ ਜਾਰੀ ਹੋਏ ਤਾਂ ਸਵੀਮਿੰਗ ਹੋ ਰਹੀ ਹੈ ਟੈਟ ਹੋਈ ਦੀ ਕਿ ਪਹਿਲੇ ਕੌਣ ਇੱਥਾਂ ਕਿਨਾਰੇ ਤਾਂ ਪੁੱਛ ਸੀ ਅਤੇ ਨਿਜ਼ਾਮ ਸ਼ੁਰੂ ਹੋਏ ਦੇ ਨੇ ਸੰਗੀ ਇਸ ਟਾਈਮ ਤਾਂ ਇਹ ਸ਼ੁਗਲ ਮੇਲਾ ਵੀ ਤੁਸੀਂ ਕਿੱਥਾਂ ਤੇ ਹਣੰਗ ਮਿਲ ਸੀ ਮਸੇਰਾ ਪਹਿਲੇ ਆ ਗਏ ਯਾਰ ਇਹ ਮਸੇਰਾ ਪਹਿਲੇ ਆ ਗਏ ਅਤੇ ਇਹ ਇੱਥਾਂ ਸ਼ੁਗਲ ਮੇਲੇ ਨੇ ਅੱਜ ਸੰਗੀਓ ਅਤੇ ਜਿਸ ਕਿਸੇ ਵਾਸਤੇ ਮਸੇਰੇ ਕਾਣੇ ਮਨਸੇਰੇ ਵੀ ਰਹੇ ਨੇ ਜਾਂ ਮਨਸੇਰੇ ਦੇ ਨੇੜੇ ਤਰੇੜੇ ਨੇ ਅਤੇ ਘੋਟਕੇ ਵਾਲੀ ਜਗ੍ਹਾ ਤਾਂ ਉਹ ਅੱਜ ਕੱਲ੍ਹ ਇਹ ਸੀਨ ਹੈ ਨੇ ਜੀ ਸੰਗੀਓ ਇੱਥਾਂ ਤੁਸਾਂ ਕੋਈ ਇਹ ਸੀਨ ਮਿਲ ਸੀ ਮਾਸ਼ਾ ਅੱਲਾ। ਇਹ ਦੇਖੋ ਜੀ ਪਾਣੀ ਛਾਣੀ ਵਾਫਰ ਹੈ ਅਤੇ ਬਾਕੀ ਡੈਮ ਵੀ ਮਾਸ਼ਾ ਅੱਲਾ ਕਾਫੀ ਖੂਬਸੂਰਤ ਜੀ ਹੈ ਬਣੇ ਦੇ ਔਰ ਇਸ 'ਤੇ ਪਰਲੀ ਸਾਈਡ ਮਾਦਰਤ ਚਾਨਿਆ ਸੀ ਨਾ ਜੋ ਲੱਗਦੇ ਉਸ ਸਾਈਡ ਪਾਣੀ ਕਾਫੀ ਜ਼ਿਆਦਾ ਕਾਫੀ ਉੱਚਾ ਡੈਮ ਹੈ ਅਤੇ ਇਸ ਤਾਂ ਇਕਬਾਲ ਇਹ ਵਾਲਾ ਲੱਗੇ ਦੇ ਦੇਖੋ ਇਹ ਪਾਣੀ ਸਿੱਧਾ ਇੱਧਰੋਂ ਇਸ ਸਾਈਡਾਂ ਦਰੋਂ ਆ ਰਹੇ ਨੇ ਅਤੇ ਆਵਾਮ ਫੁੱਲ ਇੰਜੋਏ ਕਰਦੀ ਹੈ ਇਸ ਟਾਈਮ ਲੱਗੀ ਦੀ ਮਾਸ਼ਾ ਅੱਲਾ ਨਾਲ ਨਜ਼ਾਰਾ ਵੀ ਤੁਸੀਂ ਦੇਖ ਸਕਦੇ ਹੋ ਬੜਾ ਖੂਬਸੂਰਤ ਜਿਹੀਆਂ ਨਜ਼ਾਰੇ ਨੇ ਅਤੇ ਮੈਂ ਇਹ ਅੱਜ ਆਪਣੇ ਮਸੇਰੇ ਅਤੇ ਮਸੇਰੀਆਂ ਕੋ ਠੰਡੀ ਠੰਡੀ ਜਾਈ ਦੀ ਸੈਰ ਕਰਾ ਲਈ ਜੁਲੇ ਅਤੇ ਸੰਘੀ ਹੋਏ ਅੱਜ ਕੱਲ੍ਹ ਦਾ ਸ਼ੁਗਲ ਮੇਲੇ ਨੇ ਇੱਥਾਂ ਦਾ ਅਤੇ ਇਸ 'ਤੇ ਬਾਸਤ ਬਾਈ ਵੀ ਟੈਟ ਹੋ ਗਏ ਨੇ ਬਾਹਰ ਮਸ਼ੇਰਾ ਇੱਕ ਦੇਖੋ ਫਸਟ ਕਲਾਸ ਆਪਣੀ ਟਿਕਟੋਕ ਵੀ ਬਣਾ ਰਹੇ ਹੈ ਟਿਕਟਾਕਾਂ ਵੀ ਫਸਟ ਕਲਾਸ ਆਪਣੀਆਂ ਬਣ ਰਹੀਆਂ ਨੇ ਇੱਥਾਂ ਇਹ ਨੇ ਜੀ
ਮਾਨਸੇਰੇ ਦਾ ਖੂਬਸੂਰਤ ਇਲਾਕਾ ਕੋਟਕਾ। ਇਹ ਬੱਕਰੀ ਵੀ ਆਈ ਜਾਣੀ ਜੀ ਲਾਣਾ ਵਾਸਤੇ, ਬੱਕਰੀ ਵੀ ਆਪਣਾ ਭਾਲਾ ਸਵਿਮਿੰਗ ਕਰਸੀ ਪਹਿਲੇ ਪਾਣੀ ਛਾਣੀ ਪੀ ਕੇ। ਹੁਣ ਮੋਟਰਸਾਈਕਲ ਸਰਵਿਸ ਹੋ ਰਹੀ ਹੈ ਸੰਗੀ ਹੋਏ ਸ਼ਾਇਦ ਇਹੋ ਜੀ। ਇਹ ਤਾਂ ਹੁਣ ਬਸ ਤਾਂ ਮੋਟਰਸਾਈਕਲਾਂ ਹੀ ਸਰਵਿਸ ਕਰਦੇ ਨੇ, ਆਪਣੀ ਸਰਵਿਸ ਇਹਨਾਂ ਕਰਕੇ ਦੀ ਹੁਣ ਮੋਟਰਸਾਈਕਲਾਂ ਹੀ ਸਰਵਿਸ ਕਰ ਸਨ ਟੈਟ ਹੋਏ ਦੇ। ਜੀ ਸੰਗੀਓ ਮਸੇਰੇ ਤੇ ਮਸੇਰੀਓ, ਇਹ ਅੱਜ ਅਸਤਾ ਟੂਰ ਆ ਸਾ ਇੱਥਾ ਤਾਂ ਜੀ। ਅਤੇ ਇਸ ਕੋ ਵੀ ਇੱਕ ਵੈਲੀ ਟਾਈਪ ਤੁਸੀਂ ਜਾ ਆ ਸਕਦੇ ਹੋ, ਮਾਸ਼ਾਅੱਲਾ ਬੜੀ ਖੂਬਸੂਰਤ ਜਗ੍ਹਾ ਹੈ। ਔਰ ਆਓ ਇੱਥਾ ਤੁਸੀਂ ਵੀ ਸੈਰੋ ਤਫਰੀ ਕਰੋ ਇਹਨਾਂ ਦਾਣਿਆਂ, ਮਾਸ਼ਾਅੱਲਾ ਇੱਥਾ ਪਾਣੀ ਤੁਸਾਂ ਕਿਸ ਤਰ੍ਹਾਂ ਦਾ ਮਿਲਸੀ ਵਾਫਰ। ਔਰ ਭਲਾ ਸੋਹਣਾ ਆਪਣਾ ਟੈਟ ਹੋ ਕੇ ਇੰਜੋਏ ਵੀ ਕਰੋ ਫਸਟ ਕਲਾਸ ਜਿਹੜਾ ਹੈ, ਅਤੇ ਆਪਣੀ ਫੈਮਿਲੀ ਵਗੈਰਾ ਵੀ ਥਾਂ ਆਣ ਸਕਦੇ ਹੋ, ਲੇਕਿਨ ਇਹ ਕਿ ਥੋੜ੍ਹਾ ਇਤਿਹਾਸ ਨਾਲ। ਅਤੇ ਮਾਸ਼ਾਅੱਲਾ ਕਾਫੀ ਖੂਬਸੂਰਤ ਜਗ੍ਹਾ ਹੈ, ਅੱਛੀ ਜਗ੍ਹਾ ਹੈ, ਭਲਾ ਸੋਹਣਾ ਤੁਸੀਂ ਇੱਥਾ ਟੂਰ ਕਰ ਸਕਦੇ ਹੋ ਔਰ ਆਪਣਾ ਨਾਸ਼ਾ ਸਕਦੇ ਹੋ ਫਸਟ ਕਲਾਸ। ਅਤੇ ਬਾਕੀ ਇਹ ਨਿਜ਼ਾਮ ਨੇ ਜੀ ਇੱਥਾਂ ਦਾ, ਕਦੇ ਆਈ ਦੀ ਵੀਡੀਓ ਤੁਸਾਂ ਅੱਛੀ ਲੱਗੀ ਹੈ ਅਤੇ ਆਪਣੇ ਸੋਹਣੇ ਚੈਨਲ ਐਨਕੋ ਵੈਲੀ ਕੋ ਸਬਸਕ੍ਰਾਈਬ ਕਰੋ। ਇਨਸ਼ਾਅੱਲਾ ਮਿਲਦੇ ਹਾਂ ਤੁਸਾਂ ਨਾਲ ਅਗਲੀ ਇੱਕ ਹੋਰ ਅੱਛੀ ਜੀ ਜਾਈ ਨਾਲ, ਇੱਕ ਹੋਰ ਅੱਛੇ ਜੀ ਵਲੋਗ ਨਾਲ, ਇੱਕ ਹੋਰ ਅੱਛੀ ਜੀ ਵੈਲੀ ਨਾਲ, ਇਨਸ਼ਾਅੱਲਾ ਇਨਸ਼ਾਅੱਲਾ। ਤਾਂ ਤੱਕ ਮੁੱਕ ਦਿਓ ਇਜਾਜ਼ਤ, ਅੱਲਾ ਪਾਕ ਤੁਸਾਂ ਸਾਰਿਆਂ ਕੋ ਮੁਝ ਜ਼ਿਆਦਾ ਖੁਸ਼ ਰਹੇ, ਅੱਲਾ ਪਾਕ ਤੁਸਾਂ ਸਾਰਿਆਂ ਕਾ ਹਸਤਾ ਬਸਤਾ ਰਹੇ, ਔਰ ਅੱਲਾ ਪਾਕ ਤੁਸਾਂ ਸਾਰਿਆਂ ਕਾ ਬਾਦ ਰਹੇ ਨੇ। ਅੱਲਾ ਨੇਗੇਬਾਨ।